ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲੈਣਾ ਅਤੇ ਸਾਡੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਦੇ ਲਈ ਬੈੱਲ ਆਈਕਨ ਦਬਾਉਣਾ ਨਾ ਭੁੱਲਣਾ। ਹਰ ਕਿਸੇ ਦੇ ਵੱਸ ਵਿੱਚ ਨਹੀਂ ਮੁਹੱਬਤ ਦੇ ਪੈਂਡਿਆਂ ਨੂੰ ਸਰ ਕਰਨਾ। ਮੁਹੱਬਤ ਮਤਲਬ ਫਕੀਰ ਹੋਣਾ, ਪ੍ਰਕਿਰਤੀ ਦੀ ਸੁਗੰਧ ਨੂੰ ਆਪਣੇ ਅੰਦਰ ਸਮਾ ਲੈਣਾ, ਜਾਂ ਫਿਰ ਕਹਿ ਲਵੋ ਕਿਸੇ ਸਾਧੂ ਵਾਂਗੂ ਤਪੱਸਿਆ ਵਿੱਚ ਲੀਨ ਹੋਣਾ, ਨੰਗੇ ਪਿੰਡੇ 'ਤੇ ਕੁਦਰਤ ਨੂੰ ਹੰਡਾਉਣਾ ਹੈ। ਵੇਖ ਤਾਂ ਸਹੀ ਫੁੱਲਾਂ ਦੀ ਕਿੰਨੀ ਆਖਰ ਆਈ ਹੈ, ਕਰਨ ਨੂੰ ਫਿਰਦੇ ਮੁਕਾਬਲਾ ਤੇਰੇ ਹੁਸਨ ਦੀ ਲਾਲੀ ਦਾ। ਤਲੀਮ ਦਿੰਦਾ ਤੇ ਝਿੜਕਦਾ ਹਾਂ ਦਿਲ ਆਪਣੇ ਨੂੰ ਇਹ ਆਖ ਕੇ ਕਿ ਕਮਲਿਆ, ਮਰਨ ਵਾਲੇ ਤਾਂ ਪੁਨਰ ਜਨਮ ਰਾਹੀਂ ਵਾਪਸ ਆ ਸਕਦੇ ਆ, ਪਰ ਬਦਲ ਜਾਣ ਵਾਲੇ ਨਹੀਂ। ਬੜੀ ਦੇਰ ਤੱਕ ਗੱਲਬਾਤ ਹੋਈ ਤੇਰੇ ਨਾਲ, ਕੱਲ ਤੇਰੇ ਚਲੇ ਜਾਣ ਤੋਂ ਬਾਅਦ ਤੂੰ ਆਵੀਂ ਮੇਰੇ ਕੋਲ ਬੈਠੀ, ਕੁਝ ਨਾ ਬੋਲੀ, ਬਸ ਸ਼ਾਂਤ ਰਹੀ। ਮੈਂ ਤੇਰੇ ਨਾਲ ਬੜੀਆਂ ਗੱਲਾਂ ਕਰਨੀਆਂ ਨੇ। ਚਾਰ ਦਿਨ ਦੀ ਮੁਹੱਬਤ ਦੀਆਂ ਗੱਲਾਂ, ਨੰਗੇ ਪਿੰਡੇ ਨੂੰ ਨੋਚਣਾ ਤੇ ਫਿਰ ਮਜਬੂਰੀ ਦਾ ਵਾਸਤਾ ਦੇ ਕੇ ਛੱਡ ਜਾਣਾ, ਇਹ ਸਭ ਮੇਰੇ ਵੱਸ ਦੀ ਗੱਲ ਨਹੀਂ। ਭੋਰਾ ਵੀ ਵਸਾ ਨਹੀਂ ਖਾਂਦੀ, ਅੰਤਾਂ ਦੀ ਮੁਹੱਬਤ ਹੈ ਉਸਦੇ ਦਿਲ ਵਿੱਚ ਮੇਰੇ ਪ੍ਰਤੀ। ਹੋਠਾਂ ਦੀ ਘੁਟਣ ਨੇ ਮਨਾਹੀ ਕੀਤੀ ਹੈ ਇਕਰਾਰੇ ਮੁਹੱਬਤ ਕਰਨ ਤੋਂ। ਸ਼ਾਇਦ ਉਸਨੂੰ ਨਹੀਂ ਪਤਾ ਕਿ ਰੂਹਾਂ ਨੂੰ ਮਿਲਣ ਲਈ ਇੱਕ ਅਹਿਸਾਸ ਹੀ ਬਥੇਰਾ ਹੁੰਦਾ ਹੈ। ਤੂੰ ਖੁਦ ਹੀ ਦੇਖ ਲੈ ਤੇਰੇ ਦੀਦਾਰ ਦਾ ਅਸਰ, ਕੀ ਨਹੀਂ ਕੀਤਾ ਮੇਰੇ ਆਪਣਿਆਂ ਨੇ ਮੈਨੂੰ ਹੋਸ਼ ਵਿੱਚ ਲਿਆਉਣ ਲਈ। ਦੇਖ ਐਵੇਂ ਤੇ ਨਾ ਅੱਧ ਵਿਚਾਲੇ ਛੱਡ, ਲੰਘਾ ਆਪਣੀ ਸਾਹਾਂ ਵਾਲੀ ਸੂਈ ਚੋਂ ਆਸਾਂ ਦੀਆਂ ਗੁੰਝਲਾਂ ਕੱਢ ਕੇ ਮੈਨੂੰ ਪੂਰਾ ਕਰ। ਤੈਨੂੰ ਪਤਾ ਕੁਝ ਚੀਜ਼ਾਂ ਅਸਥਿਰ ਹੁੰਦੀਆਂ ਹਨ, ਇੱਕ ਥਾਂ ਟਿਕ ਨਹੀਂ ਸਕਦੀਆਂ, ਜਿਵੇਂ ਪਾਣੀ ਦਾ ਇੱਕ ਥਾਂ ਟਿਕਣਾ, ਜਿਵੇਂ ਵਕਤ, ਹਾਂ ਸੱਚ ਜਿਵੇਂ ਤੂੰ। ਕੁਝ ਚੀਜ਼ਾਂ ਸਥਿਰ ਰਹਿੰਦੀਆਂ ਹਨ, ਇੱਕ ਥਾਂ ਬੁੱਧ ਹੋ ਜਾਂਦੀਆਂ, ਜਿਵੇਂ ਬੁੱਧ ਦੀ ਚੁੱਪ, ਜਿਵੇਂ ਬੰਜ਼ਰ ਥਾਂ ਤੇ ਜਿਵੇਂ ਮੇਰਾ ਪੱਥਰ ਹੋਣਾ। ਕੀ ਕਰੇਗੀ ਜੇ ਕਹਾਂ ਕਿ ਅੱਜ ਉਦਾਸ ਹਾਂ ਮੈਂ। ਲੋਕ ਟੇਕ ਰਹੇ ਆ ਮੱਥੇ ਤੀਰਥ ਤਖਤਿਆਂ ਤੇ ਦੁੱਖਾਂ ਤੋਂ ਵਾਂਝੇ ਰਹਿਣ ਲਈ। ਤੂੰ ਤਸਵੀਰ ਖੱਤ ਭੇਜੇ ਤਾਂ ਮੈਂ ਵੀ ਉਮਰ ਲਮੇਰੀ ਕਰ ਲਵਾਂ, ਜਨਵਾਦੀ ਰੂਪ ਧਾਰਨ ਕਰ ਲਿਆ ਮੇਰੀ ਸਮਰੱਥਾ ਨਹੀਂ। ਤੇਰੇ ਵਿਛੋੜੇ ਦੀ ਚਿਖਾ ਚ ਤਪ ਕੇ ਹੁਣ ਸ਼ੀਤ ਲਹਿਰ ਹੋ ਗਈਆਂ, ਦੇਖ ਕਰੂੰਬਲਾਂ ਫਿਰ ਫੁੱਟ ਰਹੀਆਂ ਨੇ, ਇੱਕ ਪੱਤਾ ਫਿਰ ਫੁੱਟਿਆ ਤੇਰੀ ਆਸ ਦਾ। ਤੇਰੇ ਕੋਲ ਥੋੜਾ ਬਹੁਤ ਬਚਿਆ ਹੈ ਤਾਂ ਦੇ ਦੇ ਮੈਨੂੰ, ਮੈਂ ਆਪਣਾ ਆਪਾ ਕਿਤੇ ਭੁੱਲ ਗਿਆ ਹਾਂ। ਅਜੀਬ ਸੋਚ ਹੈ ਉਸਦੀ ਮੇਰੇ ਪ੍ਰਤੀ, ਮੈਨੂੰ ਢਾਉਂਦੀ ਹੈ, ਬਣਾਉਂਦੀ ਹੈ ਆਪਣੇ ਮੁਤਾਬਿਕ, ਹਰ ਵਾਰ ਮੈਂ ਥੋੜਾ ਥੋੜਾ ਘਟਦਾ ਜਾਂਦਾ ਹਾਂ। ਤੈਨੂੰ ਪਤਾ ਹੈ ਤੇਰੇ ਜਾਣ ਮਗਰੋਂ ਮੈਂ ਤੇਰੀਆਂ ਯਾਦਾਂ ਦਾ ਝੱਗਾ ਗਲ ਪਾ ਲਿਆ ਸੀ,
ਜਿਸ ਨੂੰ ਕੋਈ ਵੀ ਸੁਪਨਿਆਂ ਦੀ ਜੇਬ ਨਹੀਂ ਲੱਗੀ। ਜਦੋਂ ਵੀ ਕਿਧਰੇ ਇਹ ਤੇਰੇ ਲਾਰਿਆਂ ਦੀ ਖੁੰਗਰੀ ਨਾਲ ਅੜ ਕੇ ਉੱਧੜ ਜਾਂਦਾ, ਮੈਂ ਹੰਝੂਆਂ ਦੇ ਧਾਗੇ ਨਾਲ ਰਫੂ ਕਰ ਲੈਂਦਾ ਹਾਂ। ਜਿਸ ਦਿਨ ਇਹ ਵਸਤਰ ਮੇਰੇ ਤੇੜ ਨਾ ਰਹੇ, ਮੈਂ ਪੂਰਾ ਹੋ ਜਾਵਾਂਗਾ। ਪਰ ਤੂੰ ਬੇਫਿਕਰ ਰਹੀ, ਮੈਂ ਇਹਨਾਂ ਯਾਦਾਂ ਨੂੰ ਪੁੰਜੇ ਨਹੀਂ ਕਿਰਨ ਦਿਆਂਗਾ। ਦੇਖ, ਜਿਹੜਾ ਤੂੰ ਕਵਿਤਾਵਾਂ ਦੇ ਬੀਜ਼ਾਂ ਦਾ ਛੱਟਾ ਮਾਰ ਕੇ ਗਈ ਸੀ, ਹੁਣ ਉਸ ਦੀਆਂ ਜੜ੍ਹਾਂ ਨਿਕਲ ਆਈਆਂ ਹਨ, ਕਰੂੰਬਲਾਂ ਵੀ ਫੁੱਟਣ ਲੱਗ ਪਈਆਂ। ਜਦੋਂ ਵੀ ਤੇਰੀ ਯਾਦ ਦੀ ਰੋਸ਼ਨੀ ਪੈਂਦੀ ਹੈ, ਮੈਂ ਆਸਾਂ ਦੀ ਖਾਦ ਅੱਖਾਂ ਦਾ ਪਾਣੀ ਪਾ ਦਿੰਦਾ। ਭਾਵੇਂ ਹੱਥਾਂ ਤੇਰੀਆਂ ਦੀ ਬੰਨੀ ਗੰਢ ਦਰਗਾਹੇ ਪੀਰਾਂ ਤੇ ਢਿੱਲੀ ਹੋ ਗਈ ਹੈ, ਪਰ ਸੱਚ ਜਾਣੀ ਏਕਮ ਤੇਰਾ ਅੱਜ ਵੀ ਹੱਸਦਾ ਹੱਸਦਾ ਤੈਨੂੰ ਯਾਦ ਕਰ ਰੋ ਪੈਂਦਾ।